हाँ जी प्यारे बच्चों, सत श्री अकाल सारिआं नूं। हुण आपां करन जा रहे हां जमात चौथी विशा पंजाबी, उस दा पाठ छेम। सो बच्चो, तुसी इस पाठ बारे करन तो पहला एक मैं गल पुछांगा। तुसी पंछियां बारे जाणदे होंगे, सो तुसी केड़े केड़े पंछियां बारे जाणदे हो जिन्हां नूं तुसी आले दुआले देखदे हो? बिल्कुल, घुग्गी, कां, तोता, गुटार। हुण एक पंछी तुसी स्क्रीन ते देख रहे हो, तुसी इस बारे जान चुके होंगे। बिल्कुल, इसका नाम की है? बिल्कुल सही, यह है कबूतर। हुण बच्चो, उन्हां दीआं आवाज़ां बारे भी तुसी जानदे होंगे, जिस तरह इस पाठ का नाम है गुटर गूं गुटर गूं। सो तुसी पढ़िया होगा जिस तरह घुग्गी घूं घूं करती है, तोते की आवाज़ आती है। सो इस तरीके अपना यह पाठ नंबर 6 है जो कबूतर की आवाज़ के नाम पर है। कबूतर बोलता गुटर गूं गुटर गूं। इस पाठ में आप बहुत ही लयमई तरीके नाल एक गीत की तर्ज के अनुसार पढ़ांगे। उम्मीद करदा तुसी भी इस नूं इस तरीके ही पढ़ोगे। सो शुरू करदे आप। गुटर गूं गुटर गूं गुटर गूं गुटर गूं, लोक कहण मैनू चीना गोला, लोक कहण मैनू चीना गोला, रंग बिरंगा बुझ लै तू बुझ लै तू। गुटर गूं गुटर गूं गुटर गूं गुटर गूं, खंभ ने मेरे रंग बिरंगे, चिट्टे काले लगदे चंगे, लाल बिंदा ते लोटन गोला, किन्ने मेरे नाने किन्ने मेरे नाने। गुटर गूं गुटर गूं गुटर गूं गुटर गूं, मौजां नाल मैं चुगदा दाने, चोगा जद भी पौण न्याणे, तोतलिया नाल गल्लां करदा, चोगे वल भी रखदा मूं। गुटर गूं गुटर गूं गुटर गूं गुटर गूं, अंबरी जदों उडारी लावां अंबरी जदों उडारी लावां, बदलां तों उच्चा उड जावां, करदा मैरा नहीं भुलदा, मुड़ आवां आथण नूं। गुटर गूं गुटर गूं गुटर गूं गुटर गूं, कदे किसे ढोल दी चिट्ठी, मर्ग विआह दी कौड़ी मिठी, कदे किसे ढोल दी चिट्ठी, मर्ग विआह दी कौड़ी मिठी, खबरां मैं ही पहुंचाउंदा सी, कदे न करदा चूं चा चूं कदे न करदा चूं चा चूं। गुटर गूं गुटर गूं गुटर गूं गुटर गूं, मैं गावां गीत अमन दा मैं गावां गीत अमन दा, भला लोड़दा सबना दा, रल के रहना मैथों सिखो, मन चो कड्डो नफरत नूं मन चो कड्डो नफरत नूं। गुटर गूं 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 गुटर गूं। सो ए सी बच्चो कविता गुटर गूं। ठीक है, हुण आपां इस दे थोड़े जे अर्थां नूं समझांगे की है गुटर गूं गुटर गूं। कबूतर आपदी आवाज़ विच दस रहा है कि उहदी आवाज़ है जिहड़ी वो बोल के दसदा है, पहला बोलदा है गुटर गूं, इहदा मतलब कबूतर बोल रहा है, कह रहा आपां नूं, कहिंदा लोक कहण मैनूं चीना गोला, कहिंदे कोई मैनूं चीना कहिंदा ते कोई मैनूं गोला कहिंदा, मेरे नाम अड्डो अड ने, रंग बिरंगा बुझ लै तूं, कहिंदा मैं रंग बिरंगा हाँ, मेरे बहुत सारे रंग ने, चिट्टे रंग के भी कबूतर होंदे आ बच्चो, रंग बिरंगे। अजकल कबूतर पालण का क्रेज़ चलिया होया है, तुसी अपने आंढ गुआंढ च पिंड च तुहानूं बहुत सारे कबूतर मिल जाणगे। और इस कविता के अंदर आईयां सारियां गल्लां उहनां दे उत्ते ढुकदियां होणगियां, जिस तरह इन्हां ने कहा मैं बाजी लाउणा अंबरां ते उच्चा उड जाणा। उस तों बाद कहिंदे आ खंभ ने मेरे रंग बिरंगे, मेरे खंभ कहिंदे आ रंग बिरंगे ने, चिट्टे काले लगदे चंगे, उह चिट्टे रंग के भी ने ते काले रंग के भी ने, जिहड़े बहुत सोहणे लगदे ने देखण नूं। लाल बिंदा ते लोटन गोला, किन्ने ही मेरे नाँ ने, ये उसके नाम ने, कोई लाल कहिंदा कोई बिंदा ते लोटन गोला कहिंदा कोई।
ਕਹਿੰਦੇ ਮੇਰੇ ਨਾਂ ਬਹੁਤ ਨੇ ਗੁੱਟਰ ਗੂੰ ਕਰਕੇ ਆਪਾਂ ਨੂੰ ਦੱਸ ਰਿਹਾ, ਫਿਰ ਬੋਲਦਾ ਉਹ ਗੁੱਟਰ ਗੂੰ। ਕਹਿੰਦਾ ਮੌਜਾਂ ਨਾਲ ਮੈਂ ਚੁਗਦਾ ਦਾਣੇ, ਕਹਿੰਦਾ ਮੈਂ ਮੌਜਾਂ ਨਾਲ ਦਾਣੇ ਚੁਗਦਾ, ਚੋਗਾ ਜਦ ਵੀ ਪਾਉਣ ਨਿਆਣੇ, ਜਦੋਂ ਵੀ ਬੱਚੇ ਮੈਨੂੰ ਚੋਗਾ ਪਾਉਂਦੇ ਆ, ਕੋਈ ਆਪਾਂ ਚੋਗਾ ਪਾਉਣਾ ਕਿਸੇ ਨੂੰ ਖੁਰਾਕ ਪਾਉਣੀ ਕਬੂਤਰਾਂ ਨੂੰ, ਚਾਹੇ ਉਹ ਦਾਣੇ ਹੋਣ ਚਾਹੇ ਉਹ ਹੋਰ ਕਿਸੇ ਰੂਪ 'ਚ ਹੋਵੇ, ਤੋਤਲਿਆਂ ਨਾਲ ਗੱਲਾਂ ਕਰਦਾ। ਕਹਿੰਦਾ ਜਿਹੜੇ ਛੋਟੇ ਬੱਚੇ ਹੁੰਦੇ ਨਾ, ਤੋਤਲੀਆਂ ਆਵਾਜ਼ਾਂ ਨਾਲ ਗੱਲਾਂ ਕਰਦਾ ਮੈਂ ਉਹਨਾਂ ਨਾਲ, ਚੋਗੇ ਵੱਲ ਵੀ ਰੱਖਦਾ ਮੂੰਹ। ਕਹਿੰਦਾ ਆਪਦੇ ਖਾਣ 'ਚ ਵੀ ਧਿਆਨ ਰੱਖਦਾ ਚੋਗੇ 'ਚ ਵੀ, ਅਤੇ ਉਹਨਾਂ ਬੱਚਿਆਂ ਵੱਲ ਵੀ ਧਿਆਨ ਰੱਖਦਾ। ਗੁੱਟਰ ਗੂੰ ਆਪਾਂ ਨੂੰ ਆਵਾਜ਼ 'ਚ ਦੱਸ ਰਿਹਾ। ਹੁਣ ਉਹ ਕਹਿੰਦਾ ਅੰਬਰੀ ਜਦੋਂ ਉਡਾਰੀ ਲਾਵਾਂ, ਮੈਂ ਤੁਹਾਨੂੰ ਕਿਹਾ ਸੀ ਜਿਹੜੇ ਅੱਜ ਕੱਲ੍ਹ ਪੰਛੀਆਂ ਨੂੰ ਪਾਲ ਰਹੇ ਨੇ ਕਬੂਤਰਾਂ ਨੂੰ, ਉਹ ਉਡਾਰੀਆਂ ਲਵਾਉਂਦੇ ਆ ਪੰਛੀਆਂ ਦੀਆਂ ਕਬੂਤਰਾਂ ਦੀਆਂ। ਉਹ ਕਹਿੰਦਾ ਅੰਬਰੀ ਜਦੋਂ ਉਡਾਰੀ ਲਾਵਾਂ, ਬੱਦਲਾਂ ਤੋਂ ਉੱਚਾ ਉੱਡ ਜਾਵਾਂ, ਕਹਿੰਦਾ ਮੈਂ ਇੰਨਾ ਉੱਚਾ ਉੱਡ ਜਾਂਦਾ ਬੱਦਲਾਂ ਤੋਂ ਵੀ ਉੱਚੇ ਚਲਾ ਜਾਂਦਾ, ਘਰ ਦਾ ਮੈਂ ਰਾਹ ਨਹੀਂ ਭੁੱਲਦਾ, ਮੁੜੇ ਆਵਾਂ ਆਥਣ ਨੂੰ। ਕਹਿੰਦਾ ਮੈਂ ਕਿੰਨੀ ਦੂਰੀ ਚਲਾ ਜਾਵਾਂ, ਘਰ ਦਾ ਰਾਹ ਨਹੀਂ ਭੁੱਲਦਾ। ਬੱਚਿਓ ਜਿਹੜੇ ਉਹ ਉਡਾਰੀ ਵਾਲੇ ਆਪਣੇ ਤੋਂ ਪਾਲੇ ਹੋਏ ਕਬੂਤਰ ਹੁੰਦੇ ਨੇ, ਉਹ ਵੀ ਆਪਦੇ ਟਿਕਾਣੇ 'ਤੇ ਵਾਪਸ ਆ ਜਾਂਦੇ ਆ, ਔਰ ਰਸਤਾ ਨਾ ਭੁੱਲਣ ਦੇ ਕਾਰਨ ਹੀ ਇਹਨਾਂ ਨੂੰ ਇੱਕ ਹੋਰ ਕੰਮ ਲਈ ਵੀ ਵਰਤਿਆ ਜਾਂਦਾ ਸੀ। ਆਪਾਂ ਅੱਗੇ ਪੜ੍ਹਦੇ ਹਾਂ। ਇਹ ਕਹਿੰਦਾ ਘਰ ਦਾ ਮੈਰਾ ਨਹੀਂ ਭੁੱਲਦਾ, ਮੁੜੇ ਆਵਾਂ ਆਥਣ ਨੂੰ। ਆਥਣ ਹੁੰਦੀ ਹੈ ਸ਼ਾਮ, ਸ਼ਾਮ ਨੂੰ ਆਪਦੇ ਘਰੇ ਆਪਦੇ ਟਿਕਾਣੇ 'ਤੇ ਵਾਪਸ ਆ ਜਾਂਦਾ। ਕਦੇ ਕਿਸੇ ਢੋਲ ਦੀ ਚਿੱਠੀ, ਕਹਿੰਦੇ ਕਦੀ ਕਿਸੇ ਦੂਰ ਰਹਿੰਦੇ ਪ੍ਰਦੇਸ਼ 'ਚ ਗਏ ਹੋਏ ਪਤੀ ਨੂੰ ਇੱਕ ਪਤਨੀ ਦੀ ਚਿੱਠੀ ਪਹੁੰਚਾਉਣੀ ਹੋਵੇ, ਢੋਲ ਉਸਨੂੰ ਕਿਹਾ ਜਾਂਦਾ, ਪ੍ਰੀਤਮ ਨੂੰ, ਪਿਆਰੇ ਨੂੰ। ਕਦੇ ਕਿਸੇ ਢੋਲ ਦੀ ਚਿੱਠੀ, ਮਰਗ ਵਿਆਹ ਦੀ ਕੌੜੀ ਮਿੱਠੀ, ਜੇ ਕੋਈ ਮਰਗ ਹੋ ਜੇ ਜਾਂ ਕਿਸੇ ਦਾ ਵਿਆਹ ਹੋ ਜਾਂਦਾ ਸੀ, ਉਸ ਵਾਸਤੇ ਜੋ ਸੱਦਾ ਪੱਤਰ ਸੁਨੇਹਾ ਭੇਜਿਆ ਜਾਂਦਾ ਸੀ ਬੱਚਿਓ, ਉਹ ਜਿਹੜੀ ਚਿੱਠੀ ਸੀ ਉਹਦੇ ਪੈਰ ਨਾਲ ਬੰਨ੍ਹ ਦਿੱਤੀ ਜਾਂਦੀ ਸੀ, ਅਤੇ ਉਹ ਉਡਾਰੀ ਮਾਰ ਕੇ ਦੱਸੇ ਹੋਏ ਟਿਕਾਣੇ 'ਤੇ ਪਹੁੰਚ ਜਾਂਦਾ ਸੀ। ਖਬਰਾਂ ਮੈਂ ਹੀ ਪਹੁੰਚਾਉਂਦਾ ਸੀ, ਕਹਿੰਦਾ ਪਹਿਲਾਂ ਮੈਂ ਹੀ ਖਬਰਾਂ ਪਹੁੰਚਾਉਂਦਾ ਸੀ, ਕਦੇ ਨਾ ਕਰਦਾ ਚੂੰ ਚਾ ਚੂੰ। ਕਹਿੰਦਾ ਕਦੇ ਮੈਂ ਇਸ ਗੱਲ ਤੋਂ ਰੌਲਾ ਨਹੀਂ ਪਾਉਂਦਾ ਸੀ, ਕਦੀ ਇਸ ਗੱਲ ਤੋਂ ਨਾਰਾਜ਼ ਨਹੀਂ ਹੁੰਦਾ ਸੀ ਵੀ ਮੈਂ ਨਹੀਂ ਕਰਨੀ। ਚੂੰ ਚਾ ਚੂੰ ਦਾ ਮਤਲਬ ਵੀ ਕੰਮ ਕਰਨ ਤੋਂ ਇਨਕਾਰ ਨਹੀਂ ਕਰਦਾ ਸੀ। ਗੁੱਟਰ ਗੂੰ। ਸੋ ਬੱਚਿਓ ਅੱਜ ਕੱਲ੍ਹ ਉਹ ਜਿਹੜਾ ਪੁਰਾਣਾ ਰਿਵਾਜ਼ ਹੈ ਉਹ ਚੇਂਜ ਹੋ ਗਿਆ, ਸੁਨੇਹਿਆਂ ਦੇ ਤੌਰ ਤਰੀਕੇ ਬਦਲ ਗਏ ਵਿਗਿਆਨ ਦੀ ਖੋਜਾਂ ਦੇ ਹਿਸਾਬ ਨਾਲ। ਅਗਲਾ ਹੈ ਮੈਂ ਗਾਵਾਂ ਗੀਤ ਅਮਨ ਦਾ। ਕਹਿੰਦੇ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਕਬੂਤਰ ਬੱਚਿਓ, ਠੀਕ ਹੈ। ਭਲਾ ਲੋੜਦਾ ਸਭਨਾਂ ਦਾ, ਸਾਰੀ ਦੁਨੀਆ ਦਾ ਕਹਿੰਦਾ ਮੈਂ ਭਲਾ ਲੋੜਦਾ ਹਾਂ। ਰਲ ਕੇ ਰਹਿਣਾ ਮੈਥੋਂ ਸਿੱਖੋ, ਕਹਿੰਦੇ ਮੇਰੇ ਤੋਂ ਰਲ ਕੇ ਰਹਿਣਾ, ਰਲ ਮਿਲ ਕੇ ਰਹਿਣਾ ਮੇਰੇ ਤੋਂ ਸਿੱਖੋ। ਮਨ 'ਚੋਂ ਕੱਢੋ ਨਫ਼ਰਤ ਨੂੰ, ਅਤੇ ਆਪਦੇ ਮਨਾਂ ਦੇ ਵਿੱਚੋਂ ਕਿਸੇ ਦੇ ਪ੍ਰਤੀ ਨਫ਼ਰਤ ਨੂੰ, ਵੈਰ ਭਾਵਨਾ ਨੂੰ ਖਤਮ ਕਰੋ। ਗੁੱਟਰ ਗੂੰ। ਇਹ ਆਪਾਂ ਨੂੰ ਉਹ ਕਬੂਤਰ ਸੁਨੇਹਾ ਦਿੰਦਾ ਬੱਚਿਓ। ਸੋ ਉਸ ਤੋਂ ਬਾਅਦ ਆਪਾਂ ਇਸ ਦਾ ਜਿਹੜਾ ਦੂਸਰਾ ਭਾਗ ਹੈ ਉਹ ਆਪਾਂ ਬਾਅਦ 'ਚ ਕਰਾਂਗੇ ਬੱਚਿਓ, ਕਿ ਹੁਣ ਆਪਾਂ ਇਸ ਦਾ ਪੜ੍ਹਨਾ ਭਾਗ ਕਰਿਆ ਹੈ। ਇਸ ਤੋਂ ਬਾਅਦ ਅਗਲਾ ਆਪਾਂ ਇਸ ਦਾ ਪ੍ਰਸ਼ਨ ਉੱਤਰ ਵਾਲਾ ਭਾਗ ਕਰਾਂਗੇ। ਸੋ ਪਾਠ ਨੰਬਰ 6 ਚੌਥੀ ਜਮਾਤ ਦਾ ਗੁੱਟਰ ਗੂੰ ਆਪਾਂ ਪੜ੍ਹ ਲਿਆ। ਅਗਲੀ ਵੀਡੀਓ ਨਾਲ ਫਿਰ ਮਿਲਾਂਗੇ ਬੱਚਿਓ। ਥੈਂਕ ਯੂ, ਧੰਨਵਾਦ। ਘਰੇ ਰਹੋ, ਸੁਰੱਖਿਅਤ ਰਹੋ, ਆਪਣਾ ਧਿਆਨ ਰੱਖੋ, ਔਰ ਤੁਹਾਨੂੰ ਉਮੀਦ ਕਰਦਾ ਕਿਤਾਬਾਂ ਮਿਲ ਗਈਆਂ ਹੋਣਗੀਆਂ, ਉਹਨਾਂ ਕਿਤਾਬਾਂ ਤੋਂ ਆਪਣੀ ਪੜ੍ਹਾਈ ਸ਼ੁਰੂ ਕਰ ਦਿਓ। ਥੈਂਕ ਯੂ।